नमस्कार, इग्नू खेतरी केंद्र खन्ना वालों तुहाडे सारे DEC विद्यार्थियों का स्वागत है। अज असी गल करन जा रहे हाँ DEC जार जेड़ा प्रोजेक्ट हुंदा है इनू सबमिट करन बारे। यह जा तां तुसीं सॉफ्ट कापी अपलोड कर सकते हो जां फिर हार्ड कापी भेज सकते हो, पर दोनों विचों इको ही काम करना है। जे तुसीं हार्ड कापी भेजनी है तो उसका पता है द असिस्टेंट रजिस्ट्रार प्रोजेक्ट्स स्टूडेंट इवेल्यूएशन डिवीज़न SED इग्नू मदानगढ़ी न्यू दिल्ली 110068। जे तुसी ऑनलाइन सबमिट करना हैगा तो उहदा प्रोसीजर तुहानू दसन लगे हाँ। सब तो पहला तुसी इग्नू की वैबसाइट पर जाना हैगा जिहड़ी हैगी है www.ignu.ac.in। इत्थे जाके थानू होम पेज पर लिखा हुआ आ रहा है ऑनलाइन प्रोजेक्ट अपलोड, इनू क्लिक करना है तो एक पेज खुलेगा। इस विच एक सब हैडिंग है क्लिक हेयर फॉर अपलोडिंग प्रोजेक्ट, ये क्लिक करना हैगा। ये आ थानू गाइडलाइनस दिती गई हैं, इनू जरूर पढ़ लियो। इनू सारे गाइडलाइनस नू पढ़न तो बाद नीचे तुसी इनू कंटिन्यू करना यस करना है। यस करन तो बाद प्रोसीड ते क्लिक करना है। फिर एक विंडो खुलेगी जिस विच तुहाडा एनरोलमेंट नंबर, प्रोग्राम ते डेट ऑफ बर्थ मंगेगा। उरे आपां एक विद्यार्थी का रोल नंबर पा के देखते हाँ। रोल नंबर बड़े ध्यान नाल पाना हैगा। ਇਹ ਤੋਂ ਬਾਅਦ ਤੁਹਾਡਾ ਪ੍ਰੋਗਰਾਮ ਆਏਗਾ DECE। ਇਹ ਤੁਸੀਂ ਇੱਥੋਂ ਵਿੰਡੋ ਵਿੱਚੋਂ ਚੂਜ਼ ਕਰ ਲੈਣਾ ਹੈਗਾ। ਉਹ ਤੋਂ ਬਾਅਦ ਤੁਹਾਡਾ ਆਏਗਾ ਡੇਟ ਆਫ ਬਰਥ। ਆਪਾਂ ਡੇਟ ਆਫ ਬਰਥ ਵੀ ਪਾਤਾ। ਅਨਰੋਲਮੈਂਟ ਨੰਬਰ ਪਾਤਾ, DEC ਪ੍ਰੋਗਰਾਮ ਦਾ ਨਾਮ ਪਾਤਾ ਅਤੇ ਡੇਟ ਆਫ ਬਰਥ ਪਾਤਾ। इस तो नीचे कैप्चा मंग रहा है, एक कैप्चा जो भी नीचे लिखा है उमी ही भरना हैगा। ये कैप्चा भरन तो बाद आपां हुण क्लिक करना हैगा सबमिट ते। जो सबमिट ते क्लिक कराएंगे एक विंडो खुलेगी, उस च तुहाडा नाम वगैरह अपने आप आ जाएगा। इस दे विच स्टडी सेंटर तुसी अपना नैट तो चैक कर लियो तुहाडा की दिखा रहा है वह भर देना हैगा। उस तो बाद मोबाइल नंबर भरना हैगा 10 digit का। ये मैं एक डम्मी मोबाइल नंबर भर देना हैगा। ये फिर एक तो बाद ईमेल ID भरनी हैगी अपनी। उस तो बाद जी अगली ऑप्शन आ रही है कोर्स कोड। कोर्स कोड जो सिलेक्ट करूँगा तो DEC 4 लिखे आऊगा, इन क्लिक कर देना हैगा। ये उस तो बाद थोड़ा आएगा, इस विच सिनॉप्सिस अपलोड करानी पैंदी है। यस ते नो दे ऑप्शन आते हैं, तुसी नो करवानी है क्योंकि इस प्रोजेक्ट विच सिनॉप्सिस अपलोड कराने की जरूरत नहीं है। इस तो बाद आएगा यह तुसी प्रोजेक्ट पहली बार भेज रहे हो या रीसबमिट कर रहे हो। एक के तुसी पहली बार क्लिक करना हैगा है क्योंकि रीसबमिटिंग वास्ते थोड़ी फीस लगेगी। इस करके जिन्होंने हुण तक जमा नहीं करवाया वह फस्ट टाइम वाला क्लिक करूंगे। ये तो बाद उरो चूज़ फाइल करनी है। फाइल जो चूज़ करूँगे थोड़े जेडे विंडो कंप्यूटर के फाइल होगी तुसी अपलोड करना हैगा। है अपलोड करन दी मैक्सिमम साइज लिमिट 100 MB तक वधा दिता गया है। जो चूज़ फाइल कर लूँगा थोड़ा उरे फाइल दिखाने लग जूगी, फिर तुसी उरे ओपन करूँगे। उस तो बाद उरे क्लिक करूँगे अंडरटेकिंग वास्ते, फिर उरे सबमिट करूँगे। सबमिट करन तो बाद थोड़ू आ वाली ऑप्शन आएगी, थोड़ी कन्फर्मेशन आएगी, उत्ते कंट्रोल नंबर लिख के आ जाएगा। उस तो बाद प्रोग्राम अनरोलमेंट नंबर कदों तुसी जमा कराई और टाइम तो डेट नीचे लिख के आजूगी। उस तो बाद जे तुसी दोबारा सबमिट करन की कोशिश करूँगे तो यह शो करूगा प्रोजेक्ट अपलोड प्रोजेक्ट ऑलरेडी सबमिटिड। तो जो ऑलरेडी सबमिटिड आजगा नीचे टेबल बन के आऊगा जिद उ वाला थोड़ा कंट्रोल नंबर
ਅਨਰੋਲਮੈਂਟ ਨੰਬਰ, ਪ੍ਰੋਗਰਾਮ, ਕੋਰਸ ਕੋਡ ਅਤੇ ਸਨੋਪਸਿਸ ਰਿਕੁਆਇਰਡ, ਸਾਰੇ ਡਿਟੇਲਸ ਤੁਹਾਡੀ ਆ ਜਾਣਗੀਆਂ ਉਰੇ। ਨਾਲ ਟਾਈਮ ਆਜੂਗਾ ਤੁਸੀਂ ਸਬਮਿਟ ਕਦੋਂ ਕਰਾਏ ਸੀ, ਡੇਟ ਅਤੇ ਟਾਈਮ ਆਜੂਗਾ। ਤਾਂ ਇਹਦਾ ਮਤਲਬ ਜਦੋਂ ਤੁਹਾਨੂੰ ਆਹ ਸ਼ੋਅ ਹੋਣ ਲੱਗ ਜੂਗਾ, ਇਹਦਾ ਮਤਲਬ ਤੁਹਾਡਾ ਪ੍ਰੋਜੈਕਟ ਸਬਮਿਟ ਹੋ ਚੁੱਕਿਆ ਹੈ। ਇਸ ਤੋਂ ਇਲਾਵਾ ਮੈਂ ਤੁਹਾਨੂੰ ਕੁਛ ਕੁਐਰੀਆਂ ਸਾਡੇ ਕੋਲ ਆ ਰਹੀਆਂ ਹਨ, ਮੈਂ ਤੁਹਾਨੂੰ ਉਹਦੇ ਬਾਰੇ ਦੱਸ ਦਿੰਦਾ ਹੈ, ਤਾਂ ਕਿ ਤੁਹਾਡੇ ਮਨ ਦੇ ਵਿੱਚ ਜੋ ਵੀ ਸਵਾਲ ਹੈਗੇ ਹੈ ਉਹਨਾਂ ਜਵਾਬ ਮੈਂ ਵੱਧ ਤੋਂ ਵੱਧ ਦੇ ਸਕਾਂ। ਸਭ ਤੋਂ ਪਹਿਲੀ ਗੱਲ ਤਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਪ੍ਰੋਜੈਕਟ ਇੱਕੋ ਵਾਰ ਜਮ੍ਹਾਂ ਕਰਾਉਣਾ ਹੈ, ਚਾਹੇ ਉਹ ਹਾਰਡ ਕਾਪੀ ਭੇਜੋ ਚਾਹੇ ਸੋਫਟ ਕਾਪੀ ਭੇਜੋ, ਦੋਨੋਂ ਚੀਜ਼ਾਂ ਨਹੀਂ ਭੇਜਣੀਆਂ ਹੈਗੀਆਂ ਹੈ। ਜੇ ਦੋਨੋਂ ਚੀਜ਼ਾਂ ਭੇਜਾਂਗੇ ਤਾਂ ਕਨਫਿਊਜ਼ਨ ਨਾਲ ਹੋ ਸਕਦਾ ਕੋਈ ਤੁਹਾਡੀ ਇੱਕ ਵੀ ਚੀਜ਼ ਚੈੱਕ ਨਾ ਹੋਵੇ। ਦੂਸਰਾ, ਸਟੱਡੀ ਸੈਂਟਰ ਜਿਹੜਾ ਉੱਥੇ ਭਰਨਾ ਹੈਗਾ, ਸਟੂਡੈਂਟ ਕੁਐਰੀ ਆ ਰਹੀ ਹੈ, ਮੇਰਾ NA ਦਿਖਾ ਰਿਹਾ, 2206 ਦਿਖਾ ਰਿਹਾ, 22 ਦਿਖਾ ਰਿਹਾ, ਤੁਸੀਂ ਜੋ ਵੀ ਨੈੱਟ 'ਤੇ ਤੁਹਾਡਾ ਰਜਿਸਟ੍ਰੇਸ਼ਨ ਸਰਟੀਫਿਕੇਟ ਦਿਖਾ ਰਿਹਾ ਉਹੀ ਵਾਲਾ ਭਰ ਦਿਓ। ਬਾਕੀ ਜਿਹੜੇ ਭਰ ਚੁੱਕੇ ਹਨ ਸਟੱਡੀ ਸੈਂਟਰ ਖਾਲੀ ਵੀ ਛੱਡਿਆ ਹੋਇਆ ਤਾਂ ਕੋਈ ਦਿੱਕਤ ਨਹੀਂ ਹੈਗੀ, ਜਿਨ੍ਹਾਂ ਸਬਮਿਟ ਹੋ ਚੁੱਕਿਆ ਹੈ। ਅਗਲਾ ਜਿਹੜਾ ਪ੍ਰਸ਼ਨ ਆ ਰਿਹਾ, ਕਈ ਲੋਕਾਂ ਦਾ ਲੌਗਇਨ ਖੁੱਲ੍ਹ ਨਹੀਂ ਰਿਹਾ ਹੈਗਾ, ਉਹਦੇ ਵਾਸਤੇ ਤੁਸੀਂ ਆਪਣਾ ਪਹਿਲੇ ਤੋਂ ਰੋਲ ਨੰਬਰ ਚੈੱਕ ਕਰ ਲਓ। ਅਸੀਂ ਜਿੰਨੇ ਵੀ ਤੁਹਾਨੂੰ ਮੈਸੇਜ ਭੇਜਦੇ ਹਾਂ, ਸਭ ਤੋਂ ਪਹਿਲਾਂ ਤੁਹਾਡਾ ਨਾਮ ਦੇ ਨਾਲ ਰੋਲਮੈਂਟ ਨੰਬਰ ਲਿਖਿਆ ਹੁੰਦਾ ਬ੍ਰੈਕਟ ਦੇ ਵਿੱਚ, ਰੋਲ ਨੰਬਰ ਸਹੀ ਪਾਓ। ਦੂਸਰਾ, ਆਪਣਾ ਜਨਮ ਮਿਤੀ ਚੈੱਕ ਕਰ ਲਓ, ਤੁਹਾਡੀ ਜਨਮ ਮਿਤੀ ਠੀਕ ਦਿਖਾ ਰਹੀ ਹੈ, ਕਿਉਂਕਿ ਜਦੋਂ ਤੁਸੀਂ ਪਹਿਲਾ ਪੇਜ ਓਪਨ ਕਰੋਗੇ ਜਿਹਦੇ ਵਿੱਚ ਰੋਲਮੈਂਟ ਨੰਬਰ ਪਾਉਂਗੇ, DEC ਪ੍ਰੋਜੈਕਟ ਭਰੂੰਗੇ ਅਤੇ ਜਨਮ ਮਿਤੀ ਭਰੂੰਗੇ, ਜੇ ਉਹਨੇ ਇਕੱਲੇ ਉੱਥੇ ਅੱਗੇ ਉਹ ਪੇਜ ਨਹੀਂ ਚੱਕਿਆ, ਇਹਦਾ ਮਤਲਬ ਤੁਹਾਡੇ ਜਨਮ ਮਿਤੀ ਜਾਂ ਉਹਦੇ ਵਿੱਚ ਰੋਲਮੈਂਟ ਨੰਬਰ ਦੇ ਵਿੱਚ ਕੋਈ ਦਿੱਕਤ ਹੈਗੀ ਹੈ। ਜੇ ਤੁਹਾਡੇ ਜਨਮ ਮਿਤੀ ਦੇ ਵਿੱਚ ਪ੍ਰੋਬਲਮ ਹੈਗੀ ਹੈ, ਗਲਤ ਦਿਖਾ ਰਿਹਾ, ਜਾਂ ਤੁਸੀਂ ਫਾਰਮ ਭਰਨ ਵੇਲੇ ਗਲਤ ਸਬਮਿਟ ਹੋ ਗਿਆ ਸੀ ਅਤੇ ਉਵੇਂ ਤੁਹਾਡਾ ਨੈੱਟ 'ਤੇ ਅਪਲੋਡ ਹੋ ਗਿਆ, ਤਾਂ ਉਹਦੇ ਵਾਸਤੇ ਤੁਸੀਂ ਇੱਕ ਈਮੇਲ ID ਹੈਗੀ ਹੈ RCSC022@gmail.com, ਇਹ 'ਤੇ ਆਪਣਾ ਡੇਟ ਆਫ ਬਰਥ ਦਾ ਪਰੂਫ, ਯਾਨੀ ਕਿ 10ਵੀਂ ਦੀ ਮਾਰਕਸ਼ੀਟ ਜਾਂ ਸਰਟੀਫਿਕੇਟ ਲਗਾ ਕੇ ਹੁਣੇ ਠੀਕ ਕਰਵਾ ਲਓ। ਲਾਸਟ ਡੇਟਾਂ ਵਿੱਚ ਠੀਕ ਨਾ ਕਰਵਾਇਓ, ਕਿਉਂਕਿ ਹੋ ਸਕਦਾ ਉਸ ਟਾਈਮ ਸਰਵਰ ਡਾਊਨ ਚੱਲਦਾ ਹੋਵੇ, ਜੋ ਵੀ ਤੁਸੀਂ ਕਰਵਾਉਣਾ ਹੈ ਹੁਣੇ ਚੈੱਕ ਕਰਕੇ ਆਪਣਾ ਰੱਖ ਲਵੋ, ਜੇ ਗਲਤ ਹੈਗਾ ਤਾਂ ਠੀਕ ਕਰਵਾ ਲਵੋ। ਉਸ ਤੋਂ ਇਲਾਵਾ ਪ੍ਰੋਜੈਕਟ ਅਪਲੋਡ ਕਰਨ ਤੋਂ ਪਹਿਲਾਂ 3-4 ਵਾਰ ਚੰਗੀ ਤਰ੍ਹਾਂ ਉਹਨੂੰ ਚੈੱਕ ਕਰ ਲਵੋ। ਕਈ ਲੋਕਾਂ ਦੀ ਕੁਐਰੀ ਆ ਰਹੀ ਹੈ, ਮੇਰਾ ਆਹ ਪੇਜ ਰਹਿ ਗਿਆ, ਮੇਰਾ ਨੈਗਜਰ ਰਹਿ ਗਿਆ, ਮੇਰਾ ਨੰਬਰਿੰਗ ਵਾਲਾ ਪੇਜ ਰਹਿ ਗਿਆ। ਹੁਣ ਜਿਨ੍ਹਾਂ ਨੇ ਸਬਮਿਟ ਹੋ ਚੁੱਕੇ ਆ ਉਹਨਾਂ ਨੂੰ ਦੁਬਾਰਾ ਭੇਜਣ ਦੀ ਲੋੜ ਨਹੀਂ ਹੈਗੀ, ਪਰ ਜਿਨ੍ਹਾਂ ਨੇ ਸਬਮਿਟ ਕਰਵਾਉਣਾ ਹੈ ਉਹ ਸਬਮਿਟ ਕਰਾਉਣ ਤੋਂ ਪਹਿਲਾਂ 1-1 ਪੇਜ ਚੈੱਕ ਕਰ ਲਵਨ। ਔਰ ਦੂਸਰਾ ਜੋ ਮੈਂ ਦੱਸਿਆ ਹੋਈ, ਜੇ ਪ੍ਰੋਜੈਕਟ ਜਮ੍ਹਾਂ ਹੋ ਚੁੱਕਿਆ ਤਾਂ ਕੋਈ ਪੇਜ ਰਹਿ ਗਿਆ, ਦੁਬਾਰਾ ਸਬਮਿਟ ਨਾ ਕਰਨ। ਸਭ ਤੋਂ ਵੱਡੀ ਗੱਲ, ਜੇ ਇੱਕ ਵਾਰ ਪ੍ਰੋਜੈਕਟ ਤੁਹਾਡਾ ਸਬਮਿਟ ਹੋ ਗਿਆ, ਉਸ ਤੋਂ ਬਾਅਦ ਤੁਸੀਂ ਆਪਣਾ ਪ੍ਰੋਜੈਕਟ ਕਿਸੇ ਵੀ ਈਮੇਲ 'ਤੇ ਨਹੀਂ ਭੇਜਣਾ ਹੈਗਾ, ਨਾ ਹੀ RC ਖੰਨੇ ਵਾਲੇ 'ਤੇ ਭੇਜਣਾ ਹੈਗਾ, ਨਾ ਹੀ ਇਨਕੁਆਇਰੀ ਵਾਲੇ 'ਤੇ ਭੇਜਣਾ, ਨਾ ਕੋਈ ਹੋਰ ਈਮੇਲ ID 'ਤੇ। ਪ੍ਰੋਜੈਕਟ ਸਬਮਿਟ ਕਰਨ ਵਾਸਤੇ ਇੱਕੋ ਪੋਰਟਲ ਬਣਾਇਆ ਗਿਆ, ਜਿਹੜੀ ਵੀ ਵੈਲੂਏਸ਼ਨ ਹੋਣੀ ਹੈ ਉਹੀ ਪੋਰਟਲ ਤੋਂ ਹੋਣੀ ਹੈ, ਜੇ ਤੁਸੀਂ ਕਿਤੇ ਹੋਰ ਜਗ੍ਹਾ ਭੇਜੋਗੇ ਤਾਂ ਉਹ ਵੈਸੇ ਹੀ ਰੱਦ ਹੋ ਜਾਣਾ ਹੈ। ਅਤੇ ਪ੍ਰੋਜੈਕਟ ਜਮ੍ਹਾਂ ਕਰਵਾਉਣ ਦੀ ਆਖਰੀ ਮਿਤੀ ਹੈਗੀ 30 June 2020, ਅਤੇ ਤੁਸੀਂ ਜਿਹੜਾ ਆਪਣਾ ਪ੍ਰੋਜੈਕਟ ਹੈ ਇਸ ਤਰੀਕੀ ਤੋਂ ਪਹਿਲਾਂ ਹੀ ਜਮ੍ਹਾਂ ਕਰਵਾ ਦਿਓ, ਤਾਂ ਕਿ ਲਾਸਟ ਡੇਟਾਂ ਦੇ ਵਿੱਚ ਸਰਵਰ ਹੈਵੀ ਹੋ ਜਾਂਦਾ ਹੈ ਤਾਂ ਕਈ ਲੋਕਾਂ ਦਾ ਪ੍ਰੋਜੈਕਟ ਅਪਲੋਡ ਹੋਣ ਤੋਂ ਰਹਿ ਜਾਏਗਾ। ਤਾਂ ਹੋ ਸਕਦਾ ਇਹ ਤੋਂ ਬਾਅਦ ਮਿਤੀ ਜ਼ਿਆਦਾ ਵਧੇ ਬਣਾ, ਇਸ ਕਰਕੇ ਤੁਸੀਂ ਆਪਣਾ ਕੋਸ਼ਿਸ਼ ਕਰੋ ਕਿ 24-25 June ਤੱਕ ਆਪਣਾ ਪ੍ਰੋਜੈਕਟ ਜਮ੍ਹਾਂ ਕਰਵਾ ਦਿਉ। ਇਸ ਤੋਂ ਇਲਾਵਾ ਅਸੀਂ ਆ ਫੇਸਬੁੱਕ 'ਤੇ ਵੀ ਤੁਹਾਨੂੰ ਦੱਸਿਆ ਸੀਗਾ IRC ਸੈਸ਼ਨ ਚੱਲ ਰਹੇ ਹੈਗੇ ਹੈ। ਹੁਣ ਅਗਲਾ IRC ਸੈਸ਼ਨ ਜਿਹੜਾ ਰੇਖਾ ਮੈਡਮ ਦਾ ਹੈਗਾ ਹੈ ਦਿੱਲੀ ਤੋਂ, ਉਹ 1 ਤਾਂ 19 June ਨੂੰ ਆਊਗਾ, ਜਿਹੜਾ ਦੁਪਹਿਰੇ 3-4 ਵਜੇ ਵਿੱਚ ਹੋਊਗਾ, 1 ਆਊਗਾ 24 June ਨੂੰ, ਜਿਹੜਾ ਸਵੇਰੇ 11 ਵਜੇ ਤੋਂ ਲੈ ਕੇ ਦੁਪਹਿਰ 12 ਵਜੇ ਤੱਕ ਚੱਲੇਗਾ। ਤੁਸੀਂ ਇਹਨੂੰ ਜ਼ਰੂਰ ਅਟੈਂਡ ਕਰੋ, ਹੋ ਸਕਦਾ ਤੁਹਾਡੇ ਕਾਫੀ ਪ੍ਰਸ਼ਨਾਂ ਦੇ ਉੱਤਰ ਉੱਥੋਂ ਵੀ ਮਿਲ ਜਾਣ। ਤਾਂ ਇਸ ਕਰਕੇ ਤੁਸੀਂ ਆਪਣਾ ਪ੍ਰੋਜੈਕਟ ਜਲਦੀ ਤੋਂ ਜਲਦੀ ਅਪਲੋਡ ਕਰੋ। ਧੰਨਵਾਦ।